हेलो एंड वेलकम मित्रों, की हाल चाल, थोड़ा सारा स्वागत है फार्मिंग सिमुलेटर दी एक होर नवी वीडियो दे विच। थोड़ी बहुत सारी डिमांड आ रही थी कि भाई जी कद्दू वाली वीडियो लेके आओ, सो अपनी बासपति का कद्दू कराएंगे, थोड़ा लेट हो गए। चलो फिर चलते हैं गेम च। गाइस वीडियो में आगे बढ़ने से पहले मैं आपको एक ऐप के बारे में बताना चाहता हूं जिसका नाम है T20 Win। ये भारत का एक नया ट्रस्टेड गेमिंग ऐप है। यहां पर आप बिना बोर हुए डेली गेम खेल सकते हो और बहुत सारे पैसे कमा सकते हो। गाइस T20 में बहुत सारी गेम है, चूज करें और खेले, जैसे कि कार्ड्स, रेनॉल्ट एंड स्लॉट। गाइस आपको यहां पर बहुत सारे ऑफर मिलेंगे, जैसे कि साइन अप बोनस 109 और लकी स्पिन पे 100% जीतने का चांस, मंथली कैशबैक, विन होनर VIP क्लब, लेटर बोनस। तो गाइस ज्वाइन करें T20 Win एफिलिएट प्रोग्राम टू गेट ए कमीशन, बोनस, जन्मदिन, विशेष खेल और प्लस 9,999 रुपए तक प्राप्त करें। तो गाइस आपके पास बहुत अच्छा मौका है, यहाँ पर मोनिटाइजेशन है, बहुत सारी गेम खेल सकते हो। तो गाइस डाउनलोड करो T20 Win को, लिंक आपको डिस्क्रिप्शन में मिल जाएगा और इंजॉय करो। लो भी मित्रों आगे अपने खेत दे वैसे सारा धाक ट्रैक्टर मित्रों जो मैं अजकल लगता पाया वो आला वा, ठीक है। ट्रैक्टर पता नहीं कड़ी भाषा ना की लिखा हुआ, यही नहीं मैं पता, पर इंजन देखो भाई 6 सिलेंडर। थोड़ा पिछली वीडियो ही दसिया थी 4 वाली वीडियो की बहुत तगड़ा ट्रैक्टर आ, तो अज अपने को संद कि हाड़ आ, एक पता नहीं कह जा सुहागा जहा, ठीक है। रूटा वेटर 12 फुट ट्रैक्टर जो आप मैं तुम दिखा देना कि ट्रैक्टर है, ठीक है। मोडीफाइड लाइटा, मूहे रेडियल टायर, मगरले भी होर 3600 पर रंग कराने वाला, ठीक है जी। इस तो भी धक्क ट्रैक्टर आह HMT 611 भाई, चेक करो भाई यार, मूहे टायर अलॉय व्हील। गैस करो कमेंटा कि ट्रैक्टर है, ठीक है। तो अपना महिंद्रा 575 DI, तो एक आह जाऊंडियर भाई टोचन वाला जिसे टर्बो टुरबो लगी हुई है देखो बिच, तो फिर डायनासोर बिना शो वाला, फिर एक होर जाऊंडियर, तो ड्रैगन, ठीक है। तो सारा नो पहला आप तोरते हैं आला ट्रैक्टर, तो पाने ये मगर रूटा वेटर पहला थां वाहीए, क्योंकि देखो भाई वाह के छड़िया वा सी म्यू म्यू उत्ते वाहवा पै गए, ठीक है। तो करके फसल थोड़ी जी होरी हुई पई है। तो अच्छ फिर आप स्टेयरिंग ला लिया, स्टेयरिंग ना खेडेंगे, GTA नहीं चलता, तो कमेंट ना करा करो भाई स्टेयरिंग किधर गया। मित्रों प्लैन के थोड़ा जहा चेंज आया, वो रूटा वेटर काम नहीं करता पाया, तो आला रूटा वेटर लैके आता है, थोड़ा जहा वो हल्का वा तो चौड़ा भी फुट घट है, ठीक है। पर वो भाई पैली नहीं बहुत पाया, पता नहीं भाई की चक्कर से बिचों को टुटिया सी जा कुछ होर थी, पर यह वेखो मित्रों गल बना इन्हों का भुब्बल बना देनी भुब्बल, क्योंकि ये रूटा वेटर आप पहला भी वरत्या, ये तकड़ा वा। लै वे मित्रा लैफ्ट बाद चो थले करनी चाहिए, पर मैं पहला करती रला 1000 RPM आपदे सारे ट्रैक्टर एक गेड़ा लावे, उदू बाद छड़ देंगे पानी, ठीक है। पानी छड़न तो बाद पा लेने आप हाल, तो भाई फिर आऊगा नज़ारा, ठीक है। तो एक एक कर ही आप चेक कर लिए रूटा वेटर की बन दी गल, बल्ले तेरे पट्टी तुरे आता मित्रों, ये इन यार आह ट्रैक्टर में कोई परवाह नहीं की यार, ऑटोमैटिक गेयर है आप ही तुरै जाता, तो गेयर वैसे भी मैं ऑटोमैटिक किए, गेम डिसाइड करती पई है कि गेयर पाना, ठीक है। जो खुब खूब गए उदो आप करा। तो भाई मित्रों हूँ वारी आ फोड़ दी, फोड़ते बैठिए मारिए सैल्फ, यदि आवाज़ सुनो बई कैंट ना, थोड़ा जहाँ ग्लिच आ साउंड के गल वक्री आ, ठीक है। तो ये मेरे हिसाब से अगर चकू के नहीं नहीं चलता पाया भाई, अगर सही आ झोटा फोड़ता, फिर फूड बस लैके तुर पवे इनू, यदि आवाज़ थोड़ी जी अजीब आ मित्रों, होर ही पासे जो सुनती है जमें दूर जगह होंगी है, बाकी रीजनल फोड़ अर की है, यदि आप होर मॉडिफाई करावे मित्रों। फोड़ तो 4x4 नालों भी उत्तों दी जाता, हाई पा के देखा दूजा हाई भाई, पता नहीं की पाया फोड़ के मित्रों, उड्या ही जाता बल्ले तेरे भाई यार, क्या बात है मित्रों, सिरा हो गया कहें, फोड़ का सिरा कराई आता, एड्डा वाला रूटा मीटर मित्रों, मैं एक्सपैक्टेड नहीं सीगा फोड़ खिंचूगा इनू, तो जे फोड़ ने खिंच लिया फिर बाकी ट्रैक्टर अपने सारे तकड़े आ बई, वह भी खिंचणगे आराम नाल खिंचणगे। वारी आ गई मित्रों 611 की, आए हाए भाई क्या बात है, लभ जूगा भाई दिल दानी माड़ा। लो भी मित्रों कहें बन चली गल, कर ले RPM मैच, सिट गए लैफ्ट थले, वेखदे की कहिंदा, चौथा मीडियम भाई, सारे ट्रैक्टर 3 speed ही किए हुए आ, झक हुण कर ली लैफ्ट थले, बोले तेरे भाई यार टायर कित्थों लिया भाई, ये किकर दे बूफर लगे मित्रों, तो क्या ही बातें, कहिंदे क्रोम का वर्क का बड़ा होया यार, टायरों का तो मैं फैन ही हो गया मित्रों, फ्रंट टायर ये बड़े फिर मित्रों चौड़े वेखो किन्ने यार, बल्ले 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 मित्रों, ये नहीं लगता यदा झोटा वा, यदा आप तीजा गेयर करके वेखिए, तीजा भी करता चौथा भी करता, उड्डिया ही आता बई, यदा घैट बई घैट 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 ये भी घैट चलता। हूँ अगला ट्रैक्टर वेखिए अपना महिंद्रा, वो पावर तुम सारे पता वह तो जोड़ा मर्जी गेयर ला दिए। लो भी मित्रों पालिया ये मगर भी अगर चकता, ये अगर ज्यादा यदा थोड़ा पता, ये मूहे ना पेट की भी कमी आ, यदा पिकअप भी ज्यादा वा, ठीक है।
ਤੇ ਇੱਥੇ ਵੇਖਦੇ ਕੀ ਗੱਲ ਬਣਦੀ। ਓਏ ਬਈ ਕਾਹਦਾ ਦਬਣਾ ਯਾਰ, ਬਈ ਯਾਰ ਓਹੋ ਧੱਕੇ ਹੀ ਮਾਰਦਾ, ਟੱਪਦਾ ਆਉਂਦਾ। ਲੈਫਟ ਕੰਟਰੋਲ ਨਹੀਂ ਸਹੀ ਮੇਰੇ ਹਿਸਾਬ ਦਾ ਇਹਦਾ। ਗੇਅਰ ਵੱਡਾ ਕਰਕੇ ਵੇਖੀਏ, ਪੰਜਵਾਂ ਪੰਜਵਾਂ ਗੇਅਰ ਆ ਬਈ ਇਹਦਾ, ਪੰਜਵਾਂ ਹਾਈ। ਆਈ ਥਿੰਕ ਛੋਟੇ ਗੇਅਰ 'ਚ ਚਲਾਉਣਾ ਚਾਹੀਦਾ ਇਹ। ਆ ਦੇ ਚੌਥਾ, ਤੀਜਾ, ਦੂਜਾ, ਨਹੀਂ ਬਈ ਇਹ ਚੌਥੇ 'ਚ ਚੱਲਦਾ, ਟੱਪਦਾ ਜੇ ਚੱਲਦਾ। ਆਈ ਥਿੰਕ ਲੈਫਟ ਦਾ ਕੋਈ ਚੱਕਰ ਆ, ਕੰਟਰੋਲ ਨਹੀਂ ਸਹੀ ਹੁੰਦੀ ਬਈ। ਜਿਹੜੇ ਜਿਹੜੇ ਮਿੱਤਰੋ ਟਰੈਕਟਰ ਟੈਸਟ ਹੋਈ ਜਾਂਦੇ ਆ, ਉਹ ਟਰੈਕਟਰ ਆਪਾਂ ਇੱਥੇ ਖੜਾਈ ਜਾਂਦੇ ਹਾਂ, ਠੀਕ ਹੈ। ਬਾਅਦ 'ਚੋਂ ਕੱਦੂ ਆਪਾਂ ਕਰਾਂਗੇ, ਠੀਕ ਹੈ, ਅਤੇ ਫਿਰ ਵੇਖਾਂਗੇ ਕਿਹੜਾ ਟਰੈਕਟਰ ਆਪਾਂ, ਜਿਹੜਾ ਇਹ 'ਚੋਂ ਵਧੀਆ ਜਿਹਾ ਲੱਗਿਆ ਆਪਾਂ ਉਹ ਚੱਕ ਲੈਣਾ ਅਤੇ ਉਹਦੇ ਨਾਲ ਕੱਦੂ ਕਰਾਂਗੇ, ਠੀਕ ਹੈ। ਮਿੱਤਰੋ ਆਹ ਟਰੈਕਟਰ ਦੀ ਆਵਾਜ਼ ਦਾ ਬਾਹਲਾ ਫੈਨ ਆ ਬਈ ਮੈਂ, ਬਈ ਆਏ ਹਾਏ ਕਿਆ ਹੀ ਬਾਤਾਂ ਹੋਇਆ ਪਿਆ। ਕੰਮ ਸਿਰਾ ਇਹ ਵੀ ਨਹੀਂ ਦੱਬਦਾ ਬਈ, ਇਹ ਵੀ ਝੋਟਾ ਹੀ ਆ ਇਹਦੇ। ਕਈਆਂ ਮਤਲਬ ਇੱਥੇ ਆਪਣੇ ਨਾ ਕੋਲ ਚਾਰ ਪੰਜ ਟਰੈਕਟਰ ਆਏ ਜੇ ਆ, ਜਿਨ੍ਹਾਂ ਦੀਆਂ ਪਾਵਰਾਂ ਨਾ ਬਸ ਸਮਝੋ ਕਿ ਸਿਰੇ ਲਾਈਆਂ ਹੋਈਆਂ, ਮੋਡੀਫਿਕੇਸ਼ਨ ਬਾਹਲੀ ਤਕੜੀਆਂ। ਹੁਣ ਇਹਦੇ ਵੇਖ ਲਓ ਤੁਸੀਂ, V8 ਇੰਜਣ ਆ, ਚਾਰ ਸਿਲੰਡਰ ਇੱਧਰ ਆ, ਚਾਰ ਸਿਲੰਡਰ ਇੱਧਰ ਆ, ਇਹ ਕਿੱਥੋਂ ਦੱਬ ਜੂਗਾ, ਠੀਕ ਆ। ਇਹਦਾ ਆਪਾਂ ਚੌਥਾ ਗੇਅਰ ਪਾਤਾ, ਪੰਜਵਾਂ ਪਾਤਾ, ਗੇਅਰ ਬਾਕਸ 'ਚ ਵੀ ਚੇਂਜਸ ਆ, ਬਸ ਛੋ ਹੀ ਆ ਟਰੈਕਟਰ ਵਾਲੀ। ਲਓ ਵੀ ਮਿੱਤਰੋ ਵਾਰੀ ਆ ਗਈ ਡੈਨਾਸੌਰ ਦੀ, ਮਾਰ ਕੇ ਸੈਲਫ। ਡੈਨਾਸੌਰ ਦਾ ਪੁਰਾਣਾ ਜਿਹਾ ਮਾਡਲ ਆਪਣੇ ਕੋਲ, ਠੀਕ ਹੈ, ਨਵਾਂ ਸ਼ੋ ਸ਼ੂ ਲੱਗੇ ਵਾਲਾ ਹੈ ਨਹੀਂ। ਸੋ ਪਲੀਜ਼ ਇਹੀ ਚੱਕ ਲਓ ਕੰਮ, ਠੀਕ ਹੈ, ਇਹੀ ਦੇਖੋ, ਇੰਜੋਏ ਕਰੋ। ਉਹ ਤੇਰੀ ਬਈ ਇਹ ਤਾਂ ਉਹੀ ਕੰਮ ਕਰਤਾ ਜਿਹੜਾ ਲੱਕੀ ਨੇ ਲਿਆਉਂਦੇ ਸਾਰ ਕੀਤਾ ਸੀ। ਲਓ ਵੀ ਮਿੱਤਰੋ ਇਹ ਵੀ ਦੱਬਦਾ, ਕਹਿੰਦੇ ਦੂਜਾ ਹਾਈ। ਮਿੱਤਰੋ ਕਿਆ ਬਾਤ ਹੈ, ਸਿਰਾ ਹੋਇਆ ਪਿਆ ਕੰਮ। ਅਤੇ ਇੱਥੇ ਮਿੱਤਰੋ ਇੱਕ ਚੀਜ਼ ਹੋਰ, ਆ ਦੇਖੋ ਟਰੈਕਟਰ ਲਾਇਆ ਮਾਡਲ ਬਣਾ ਕੇ ਘੁੰਮਦਾ ਪਿਆ ਸਿਰਾ, ਇਹ ਵੀ ਘੈਂਟ ਲੱਗਦਾ ਪਿਆ। ਮਿੱਤਰੋ ਇਹ ਸਾਰੇ ਟਰੈਕਟਰ ਜਿਹੜੇ ਗੇਮ ਦੇ ਵਿੱਚ ਤਿਆਰ ਕੀਤੇ ਨੇ ਆਪਣੇ ਧਾਲੀਵਾਲ ਗੇਮਿੰਗ ਬਾਈ ਨੇ, ਅਤੇ ਪਲੀਜ਼ ਜਾ ਕੇ ਬਾਈ ਸਪੋਰਟ ਕਰਿਓ, ਜਾ ਕੇ ਸਰਚ ਮਾਰੋ ਧਾਲੀਵਾਲ ਗੇਮਿੰਗ, ਸਬਸਕ੍ਰਾਈਬ ਕਰ ਲਿਓ, ਕਿਉਂਕਿ ਲਿੰਕ ਮੇਰਾ ਪਾਉਣ ਦਾ ਚੇਤਾ ਭੁੱਲ ਜਾਂਦਾ ਹੁੰਦਾ। ਲਓ ਵੀ ਮਿੱਤਰੋ ਡੈਨਾਸੌਰ ਦਾ ਸੱਟੇ ਆਂਟੀ ਹੈ। ਹੁਣ ਬਾਈ ਮਿੱਤਰੋ ਬਚੇ ਆਪਣੇ ਕੋਲ ਦੋ ਟਰੈਕਟਰ, ਦੋਨਾਂ 'ਚੋਂ ਇੱਕ ਦਾ ਹੈਗਾ ਡਰੈਗਨ ਅਤੇ ਇੱਕ ਜੌਂਡੀਅਰ ਆ ਬਾਈ। ਆਪਾਂ ਜਿਹੜਾ ਤੁਹਾਨੂੰ ਦਿਖਾਇਆ ਸੀਗਾ, ਜਿਹਦੀ ਮੈਂ ਕਹਿੰਦੀ ਆਵਾਜ਼ ਬਹੁਤ ਸੋਹਣੀ ਆ, ਠੀਕ ਹੈ, ਇੱਕ ਤਾਂ ਵਾਲਾ ਹੋ ਗਿਆ ਹੈ ਨਾ V8 ਵਾਲਾ, ਇੱਕ ਹੋਰ ਆ ਮਿੱਤਰੋ ਇਹਦੀ ਟਰਬੋ ਵਾਲੀ ਆਵਾਜ਼ ਸਾਰਿਆਂ ਨਾਲੋਂ ਘੈਂਟ ਆ, ਅਤੇ ਇਹਨੂੰ ਆਪਾਂ ਕਰਾਤਾ 4x4 ਮਗਰ ਪਾ ਦੇ ਚੌੜੇ ਟਾਇਰ, ਅਤੇ ਕਿਆ ਹੀ ਬਾਤਾਂ, ਮਾੜੀ ਸਾਊਂਡ ਸੁਣਿਆ ਇਹਦੀ, ਕਿਆ ਹੀ ਬਾਤਾਂ ਆਵਾਜ਼ ਆ ਮਿੱਤਰੋ, ਕਿਆ ਹੀ ਬਾਤਾਂ, ਆਏ ਹਾਏ ਨਜ਼ਾਰਾ ਹੀ ਆ ਜਾਂਦਾ ਬਾਈ ਬੱਲੇ ਤੇਰੇ। ਇਹ ਵੀ ਓਏ ਇਹਦੇ ਤਾਂ ਮਿੱਤਰੋ ਹਾਈ ਲੋ ਵੀ ਨਹੀਂ ਹੈਗਾ, ਇਹਦਾ ਸੱਤਵਾਂ ਗੇਅਰ ਵਾ, ਸੱਤਵਾਂ ਗੇਅਰ ਆ, ਅਤੇ ਸਹੀ 4x4 ਵੀ ਲੱਗਿਆ ਵਾ ਇਹਦਾ, ਕਿਆ ਬਾਤ। ਇਹਦਾ 4x4 ਆਪਾਂ ਕੱਟ ਨਹੀਂ ਕਰ ਸਕਦੇ, ਬਸ ਇੱਕੋ ਹੀ ਪੰਗਾ ਇਹਦਾ, ਠੀਕ ਹੈ। ਸੱਤਵਾਂ ਅੱਠਵਾਂ ਗੇਅਰ ਮੈਂ ਪਾਇਆ ਵਾ, ਅੱਠਵੇਂ ਗੇਅਰ 'ਚ ਵੀ ਤੁਰਿਆ ਜਾਂਦਾ 2200 RPM, ਘੈਂਟ ਯਾਰ ਘੈਂਟ ਬਾਈ ਘੈਂਟ, ਇਹ ਵੀ ਟਰੈਕਟਰ ਘੈਂਟ ਚੱਲਦਾ ਵਾ। ਤਾਂ ਵੀ ਮਿੱਤਰੋ ਮੈਨੂੰ ਪਤਾ ਸੀ ਇਹਦਾ ਇੱਕ ਪੰਗਾ, ਮਿੱਤਰੋ ਪਿਛਲੀ ਵੀਡੀਓ 'ਚ ਵੀ ਦੇਖਿਆ ਸੀ, ਇਹਦੇ ਹਾਲ ਚੱਕੇ ਵੀ ਥੱਲੇ ਲੱਗਦੇ ਰਹਿੰਦੇ ਆ, ਸੋ ਲੈਫਟ ਚੱਕੀ ਵੀ ਆ ਤਾਂ ਵੀ ਥੱਲੇ ਲੱਗਦੀ ਰਹਿੰਦੀ ਆ, ਜੇ ਥੱਲੇ ਸੈੱਟਤੀ ਤਾਂ ਬਾਹਲੀ ਨੀਵੀਂ ਹੋ ਜਾਂਦੀ ਆ, ਸੋ ਕੰਟਰੋਲ ਜੀ ਕਰਦਾ ਪਿਆ, ਸਲਿੱਪ ਕੱਢੀ ਜਾਂਦਾ ਵਾ, ਠੀਕ ਹੈ। ਇਹ ਇੱਧਰ ਨੂੰ ਸਿੱਧਾ ਕਰਦੇ ਆ ਬਾਈ ਧਾਲੀਵਾਲ, ਇਹਨੂੰ ਫਿਕਸ ਕਰਦੇ ਬਾਈ ਬਣ ਕੇ, ਕਾਹਤੋਂ ਲੱਕੀ ਕਰਾ ਦਿੰਦਾ ਹਰ ਵਾਰੀ ਇਹਦੀ ਲੈਫਟ 'ਚ ਚੱਕਰ ਆ। ਦੇਖੀ ਜਾਏ ਮਤਲਬ ਝਟਕਾ ਜਿਹਾ ਮਾਰ ਕੇ ਤੁਰ ਪਏਗਾ, ਨਹੀਂ ਐਂ ਸਲਿੱਪ ਹੀ ਕੱਢੀ ਜਾਂਦਾ, ਦੇਖੋ ਅਤੇ ਫਿਰ ਤੁਰ ਪਿਆ, ਦੇਖੋ ਐਂ ਤਾਂ ਭੱਜਿਆ ਜਾਂਦਾ ਇਹ, ਪਰ ਕਦੇ ਕਦੇ ਇਹਦੀ ਲੈਫਟ ਜੀ ਬਾਹਲੀ ਨੀਵੀਂ ਚਲੀ ਜਾਂਦੀ ਹੈ, ਦੂਜਿਆਂ ਨਾਲ ਉਹ ਡੂੰਘਾ ਰੂਟਾਵੇਟਰ ਲਾਉਂਦਾ ਪਿਆ, ਪੱਥਰ ਕੱਢੀ ਆਉਂਦਾ ਦੇਖੋ ਥੱਲੇ। ਲਓ ਵੀ ਮਿੱਤਰੋ ਕਹਿੰਦੇ ਮੋਟਰ ਛੱਡ ਦੇਈਏ ਅਤੇ ਵਾਹਣ ਆਪਾਂ ਦਈਏ ਭਰ, ਲੈ ਬਾਈ ਖੋਲਦੇ ਮੈਂ ਕਹਿੰਦਾ ਸਾਰਾ, ਅਤੇ ਪਾਣੀ ਜਦੋਂ ਮਿੱਤਰੋ ਭਰ ਗਿਆ ਉਦੋਂ ਤੁਹਾਨੂੰ ਮਿਲਦਾ, ਠੀਕ ਹੈ, ਅਤੇ ਫਿਰ ਆਪਾਂ ਕਰਦੇ ਹਾਂ ਟਰੈਕਟਰ ਸਟਾਰਟ ਸਾਰੇ, ਅਤੇ ਇੱਕ ਇੱਕ ਵਾਰੀ ਵਾੜਦੇ ਹਾਂ ਕੱਦੂ 'ਚ। ਲਓ ਵੀ ਮਿੱਤਰੋ ਵਾਹਣ ਹੋ ਗਿਆ ਫੁੱਲ, ਅਤੇ ਸਾਰਿਆਂ ਨਾਲੋਂ ਪਹਿਲਾਂ ਮੈਂ ਕਹਿੰਦਾ ਆਪਾਂ ਆਹੀ ਸਟਾਰਟ ਕਰੀਏ 4x4 ਹੀ ਆਪਣਾ ਝੋਟਾ, ਅਤੇ ਇਹਨੂੰ ਹੀ ਚੈੱਕ ਕਰੀਏ, ਠੀਕ ਹੈ, ਕੀ ਕਹਿੰਦਾ ਪਾਈਏ ਇਹਦੇ ਮਗਰ ਹਾਲ। ਇੱਕ ਦਿਨ ਯਾਰ ਤੁਰਨ ਲੱਗਿਆ ਬੜਾ ਟਾਈਮ ਜਿਹਾ ਲਾਉਂਦਾ ਇਹ। ਲਓ ਵੀ ਮਿੱਤਰੋ ਸੈੱਟ 'ਤੇ ਹਾਲ ਜਮਾ ਥੱਲੇ, ਅਤੇ ਇਹਦਾ ਭੱਜਿਆ ਹੀ ਜਾਂਦਾ ਆਪਣਾ, ਇਹਨੂੰ ਕੋਈ ਪਰਵਾਹ ਨਹੀਂ ਹੈਗੀ ਮਿੱਤਰੋ। ਇਹ ਟਰੈਕਟਰ ਝੋਟਾ ਹੈ, ਝੋਟਾ ਜਿਹਨੂੰ ਕਹਿੰਦਾ ਝੋਟਾ, ਉਹ ਟਰੈਕਟਰ ਆ, ਠੀਕ ਹੈ, ਅਤੇ ਇਸ ਤੋਂ ਬਾਅਦ ਹੋਰ ਵੀ ਟਰੈਕਟਰ ਆਉਣਗੇ। ਆਹ ਕੀ ਉੱਡਦਾ ਵਾ ਬਾ, ਇਹ ਨਹੀਂ ਮੈਂ ਸਮਝਿਆ ਯਾਰ, ਅੱਛਾ ਹੋਰ ਕੀ ਉੱਡਦਾ ਪਿਆ ਵਾ, ਅਤੇ ਕਹਿੰਦੇ ਫਿਰਾ ਹੋਇਆ ਪਿਆ ਮਿੱਤਰੋ। ਓਏ ਤੇਰੀ, ਇੱਥੇ ਪਾਣੀ ਬੁਲਾ ਮਿੱਤਰੋ, ਬੜਾ ਪਾਣੀ ਆ ਬੰਦੇ ਹੋਏ, ਉਹ ਮੋਟਰ ਬੰਦ ਕਰਦੇ। ਤੋ ਮਿੱਤਰੋ ਇਹਦੇ ਨਾਲ ਦਈਏ ਦੋ ਤਿੰਨ ਗੇੜੇ, ਠੀਕ ਹੈ, ਇੱਥੇ ਹੀ ਗੇਰਾ ਮੋੜਨਗੇ, ਫਿਰ ਹੋਰ ਕੀ ਆ, ਵੇਖਦੇ ਹਾਂ ਮਿੱਤਰੋ ਕੀ ਵੜਦਾ ਹੈ। ਦੂਰੀ ਥਾਂ ਤੋਂ ਲਿਜਾਂਦੇ, ਜਿੱਥੇ ਪਹਿਲਾਂ ਇੱਕ ਵਾਰੀ ਲੰਘ ਹੈ ਨਾ, ਉੱਥੋਂ ਦੀ ਇੱਕ ਵਾਰੀ ਫੇਰ ਲਿਜਾਂਦੇ, ਉਹ ਤੇਰੀ, ਉਹ ਬੱਲੇ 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 ਬੱਲੇ। ਮਿੱਤਰੋ ਹਲ ਬਾਹਲੇ ਬਹਿ ਗਏ ਥੱਲੇ, ਟਾਇਰ ਵੀ ਖੁੱਬਲ ਲੱਗ ਗਏ। ਲਓ ਵੀ ਮਿੱਤਰੋ ਹੁਣ ਫੋੜ ਪਾ ਕੇ ਵੇਖਦੇ ਆਪਾਂ ਇਹਨੂੰ, ਪਹਿਲਾਂ ਤਾਂ ਬਾਹਰ ਲਾਈਏ ਬਈ, ਇੱਥੇ ਗਾਰੇ 'ਚ ਕਵੇ ਪਹਿਣਗੇ।
ਕਹਿੰਦੇ ਮੇਰੇ ਵੀਰੇ ਉਹ ਫੋੜ ਕਿੱਧਰ ਫਸ ਗਿਆ ਝੋਟਾ। ਇਹ ਵੀ ਬੁੱਕ ਦਾ ਹੀ ਆਉਂਦਾ ਮਿੱਤਰੋ ਹਾਲਾਂ ਦਾ ਕਹਿੰਦੇ ਕਿਆ ਬਾਤ ਹੈ ਮਿੱਤਰੋ ਆਹ ਕੀ ਹੋ ਗਿਆ ਕਹਿੰਦੇ ਕੀ ਹੋ ਗਿਆ। ਹਾਲ ਚੱਕੀਏ ਹਾਲ ਚੱਕੀਏ ਹਾਲ ਚੱਕ ਕੇ ਬੈਕ ਕਰਕੇ ਹੋ ਜਾ ਹੋ ਜਾ ਹੋ ਜਾ ਬੈਕ ਤਾਂ ਹੋ ਜਾ ਬਈ ਬੈਕ ਕਿਹੜਾ ਹੁੰਦਾ ਪਿਆ ਮਿੱਤਰੋ ਗਾਰਾ ਪੱਟੀ ਜਾਂਦਾ ਬਈ ਯਾਰ ਕੀ ਹੋਇਆ ਪਿਆ ਕਹਿੰਦੇ ਕਮਾਲ ਹੋਇਆ ਪਿਆ ਕਹਿੰਦੇ ਇਹ ਤੁਰ ਪਿਆ ਤੁਰ ਪਿਆ ਤੁਰ ਪਿਆ ਤੁਰ ਪਿਆ ਤੁਰ ਪਿਆ ਬਈ ਫਿਰਾ ਹੋ ਗਿਆ ਕਹਿੰਦੇ ਤੁਰ ਪਿਆ ਸੀ ਲੈਫਟ ਥੱਲੇ ਕਰਕੇ ਚੱਕ ਲਗੇ ਥੱਲੇ ਕਰ ਲਗੇ ਪੈਂਦਾ ਹੀ ਜਾਂਦਾ ਬਈ ਇੱਕ ਪਾਸੇ ਨੂੰ ਬਹਿ ਗਿਆ ਟਰੈਕਟਰ ਯਾਰ ਮੈਨੂੰ ਲੱਗਦਾ ਨਹੀਂ ਇਹ ਨਿਕਲੂਗਾ ਬਈ ਹੁਣ ਆਪਾਂ ਹੋਰ ਹੱਲ ਲੈ ਕੇ ਨਾ ਦੂਜਿਆਂ ਨਾਲ ਕਿਹੜਾ ਚੈੱਕ ਕਰਕੇ ਠੀਕ ਹੈ ਅਤੇ ਉਦੋਂ ਬਾਅਦ ਦੇਖਾਂਗੇ ਕਿ ਇਹਦਾ ਕੀ ਬਣਦਾ। ਮਿੱਤਰੋ ਆਹ ਝੋਟੇ ਨੂੰ ਤਾਂ ਵਿੱਚ ਵਾੜਨ ਨੂੰ ਜੀ ਨਹੀਂ ਕਰਦਾ ਪਿਆ ਯਾਰ ਬਾਈ ਸੱਚੀ ਦੱਸਾਂ ਤਾਂ ਕੱਦੂ ਜਵਾੜਨ ਨੂੰ ਬਿਲਕੁਲ ਜੀ ਨਹੀਂ ਕਰਦਾ ਪਿਆ ਜਮਾਂ ਵੀ। ਮੈਂ ਕਹਿੰਦਾ ਕਾਹਤੋਂ ਯਾਰ ਗੰਦਾ ਹੋ ਜੂਗਾ ਚੱਲ ਕੋਈ ਨਾ ਫਿਰ ਬਾਈ ਹੁਣ ਵੇਖੀ ਜਾਊਗੀ ਜਿਹੜਾ ਕੁਛ ਹੋਊਗਾ ਜਾਣ ਦੇ ਝੋਟੇ ਨੂੰ ਉੱਡਿਆ ਗੇਰਾ ਬੱਲੇ ਤੇਰੇ ਕਹਿੰਦੇ ਇਹਦਾ ਬੁੱਕਦਾ ਹੀ ਜਾਂਦਾ ਇੱਥੇ ਜੇ ਗਾਰਾ ਬਾਲਾ ਮਿੱਤਰੋ ਉਹ ਤੇਰੀ ਚੱਲ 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 ਉਹ ਤੇਰੀ ਬਾਈ ਮਿੱਤਰੋ ਗਾਰਾ ਵੇਖੋ ਕਿੰਨਾ ਪੈ ਗਿਆ ਟਰੈਕਟਰ 'ਤੇ ਉੱਧਰ ਫੂਡ ਬੰਨੀ ਨੂੰ ਜਾ ਕੇ ਵੇਖੀਏ ਚੱਲ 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 ਦੌੜਾ ਨੀ ਨਾ ਓਏ ਨਾ ਬਾਈ ਵੜ ਕੇ ਨਾ ਬਾਈ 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 ਪਲੀਜ਼ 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 ਲੈਫਟ ਚੱਕ ਲਗੇ ਥੱਲੇ ਕਰ ਲਈ ਲੈਫਟ ਚੱਲ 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 ਬਾਤ ਗਾ ਬੁੱਚਗਾ ਹਾਲਾਂ ਦੀਆਂ ਕਿਆ ਬਾਤ ਹੈ ਬਾਈ ਕਿਆ ਬਾਤ ਹੈ ਬਾਈ ਤੇਰਾ ਹੋ ਗਿਆ ਕਹਿੰਦੇ ਤੇਰਾ ਹੋ ਗਿਆ ਮਿੱਤਰੋ ਪੂਰਾ ਹੀ ਮੈਂ ਕਹਿੰਦਾ ਜ਼ੋਰ ਲੱਗਿਆ ਪਿਆ ਵਾ ਕਿਆ ਬਾਤ ਆ ਇਹਦੇ ਨਾਲ ਧੱਕਾ ਲਾ ਕੇ ਵੇਖੀਏ ਫੂਡ ਨੂੰ ਇਹਦੇ ਬੰਪਰ ਨਾਲ ਨਹੀਂ ਪੈਕ ਕਰਕੇ ਹਾਲਾਂ ਨੂੰ ਹਾਲਾ ਲਾਉਣਾ ਚਾਹੀਦਾ ਆਪਾਂ ਨੂੰ ਠੀਕ ਆ ਉਵੇਂ ਚੈੱਕ ਕਰਦੇ ਆ ਚੱਲ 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 ਬੱਲੇ ਤੇਰੇ ਹੁਣ ਇਹ ਵੀ ਨਾ ਟੋਏ 'ਚ ਫੜ ਜੇ ਮਿੱਤਰੋ ਦੇਖੀਏ ਤੋੜ ਕੇ ਫੋੜ ਕੀ ਕਹਿੰਦਾ ਬੱਲੇ ਤੇਰੇ ਤੁਰ ਪਿਆ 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 ਫੋੜ ਦੇ ਬਈ ਟਾਇਰ ਬਾਲੇ ਛੋਟੇ ਯਾਰ ਜਿਹੜੀ ਗੱਲ ਤਾਂ ਹੀ ਫਸੀ ਫੁਸੀ ਜਾਂਦਾ ਇੱਥੇ ਉਹਦਾ ਕਾਰੇ 'ਚ ਜਮਾਂ ਹੀ ਟੇਢਾ ਹੋ ਗਿਆ ਚਲੋ ਆਪਾਂ ਉਹ ਵੀ ਨਾ ਘਬੋਲ ਕੇ ਖੜਾ ਖੜਾ ਹੋ ਕੇ ਥੱਲੇ ਨੂੰ ਬਹਿ ਜੇ ਠੀਕ ਹੈ ਅਤੇ ਇਹਨੂੰ ਵੀ ਲੈ ਕੇ ਚੱਲਦੇ ਹਾਂ ਇਹਨੂੰ ਹੁਣ ਬਾਹਰ ਚੱਲ ਗਏ ਲਓ ਵੀ ਮਿੱਤਰੋ ਇਹਦੀ ਖਿੱਚ ਕੇ ਸਪੀਡ ਮੈਂ ਕਹਿੰਦਾ ਮਾੜੀ ਜੀ ਚੱਲ ਬਾਈ ਕਹਿੰਦੇ ਦੇਖਦੇ ਕੀ ਬਣਦਾ ਮਿੱਤਰੋ ਪੰਜਵਾਂ ਗੇਅਰ ਪਾਈ ਫਿਰਦਾ 31 ਦੀ ਰਿਪੀਟ 'ਤੇ ਜਾਂਦਾ ਇਹ ਦਬਣਾ ਨਹੀਂ ਚਾਹੀਦਾ ਇਹ ਟਰੈਕਟਰ ਨਹੀਂ ਦਬਣਾ ਚਾਹੀਦਾ ਕਿਉਂਕਿ ਘੈਂਟ ਇਹਦੇ ਟਾਇਰਾਂ 'ਚ ਵੀ ਸਮਾਨ ਸਮੂਨ ਭਰਿਆ ਵਾ ਦੇਖੋ ਉਹ ਤੇਰੀ ਓਏ ਓਏ ਹੋਏ ਉਹ ਬੱਲੇ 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 ਇਹ ਨਹੀਂ ਖਵਦਾ ਬਾਈ ਇਹ ਨਹੀਂ ਖਵਦਾ ਨਾ ਉਹ ਤੇਰੀ ਬਾਈ ਇਹ ਇਹ ਜਿਹੜਾ ਆਹ ਵਾਲਾ ਵਾਹਨ ਆ ਨਾ ਇਹ ਮਸ਼ਹੂਰ ਹੈ ਇੱਥੇ ਸਾਰੇ ਪਿੰਡ ਦੇ ਟਰੈਕਟਰ ਖੁੱਭ ਜਾਂਦੇ ਆ ਉਹ ਵਾਲਾ ਥਾਂ ਇਹ ਕਿਆ ਬਾਤ ਆ ਬਾਈ ਕਿਆ ਬਾਤ ਆ ਉੱਡਿਆ ਹੀ ਆਉਂਦਾ ਬਾਈ ਓਏ ਇੰਜਣ ਜਿਹਾ ਗੰਦਾ ਹੋ ਗਿਆ ਸ਼ੋਅ ਨਹੀਂ ਗੰਦੀ ਹੋਈ ਉਹ ਤੇਰੀ ਅੱਗਾ ਉਹ ਬੱਲੇ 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 ਫੋੜ ਨੂੰ ਧੱਕਾ ਮਾਰ ਕੇ ਵੇਖੀਏ ਚੱਲ ਫੋੜ ਫੋੜ ਦੇ ਉੱਤੇ ਚੜ੍ਹ ਗਿਆ ਆਏ ਹਾਏ ਆਹ ਤਾਂ ਬਾਈ ਮਿੱਤਰੋ ਬਾਲਾ ਧੱਕਾ ਯਾਰ ਆਹ ਤਾਂ ਬਾਲਾ ਧੱਕਾ ਕੀਤਾ ਵਿਚਾਰੇ ਨਾਲ ਆਏ ਹਾਏ ਨਹੀਂ ਦੱਬਦਾ ਬਾਈ ਨਹੀਂ ਰੀਸਾ ਬਾਈ ਹੈ ਕੋਈ ਮੁਕਾਬਲਾ ਹੈ ਕੋਈ ਮੁਕਾਬਲਾ ਉਹ ਤੇਰੀ ਮੁਕਾਬਲੇ ਤੋਂ ਇਹ ਤਾਂ ਬਾਈ ਖੁੱਬਿਆਂ ਨੂੰ ਕੱਢਣ ਵਾਸਤੇ ਸਮਝ ਲਓ ਕਿ ਜੇ ਕੋਈ ਟਰੈਕਟਰ ਖੁੱਭ ਗਿਆ ਤਾਂ ਉਹ ਆਪਾਂ ਇਹਦੇ ਨਾਲ ਕੱਢਾਂਗੇ ਲਓ ਵੀ ਮਿੱਤਰੋ ਆ ਗਿਆ ਜੌਂਡੀਅਰ ਦੇ ਕਹਿੰਦੇ ਇਹਦਾ ਪਤਾ ਲੱਗਣਾ ਵਾਹਣ 'ਚ ਬਣਦਾ ਕੀ ਹੈ ਊਂ ਤਾਂ ਲਾਇਆ ਇਹਦੇ V8 ਇੰਜਣ ਅਤੇ ਅੱਜ ਪਤਾ ਲੱਗੂ V8 ਇੰਜਣ ਜ਼ੋਰ ਜ਼ੋਰ ਮਾਰਦਾ ਵੀ ਹੈ ਕਿ ਬਸ ਨਾਮ ਦਾ ਹੀ ਹੈ ਠੀਕ ਹੈ ਉਹ ਬੱਲੇ ਉਹ ਬੱਲੇ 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 ਫਸ ਗਿਆ ਲੈਫਟ ਚੱਕੀਏ ਲੈਫਟ ਨਹੀਂ ਬਾਈ ਨਹੀਂ ਕਿਉਂਕਿ ਮਿੱਤਰੋ ਟੋਏ ਪਾ ਗਏ ਬਾਈ ਟੋਏ ਠੀਕ ਹੈ ਸਿੱਧੀ ਮੈਂ ਤੁਹਾਨੂੰ ਗੱਲ ਦੱਸਦਾ ਵਾਹਣ 'ਚ ਪੈ ਚੁੱਕੇ ਨੇ ਟੋਏ ਟੋਏ ਪਏ ਕਿਵੇਂ ਆ ਠੀਕ ਆ ਥਾਂ ਸੀਗਾ ਇਹ ਖੋਖਲਾ ਪਹਿਲੀ ਵਾਰੀ ਕੱਦੂ ਕਰਨਾ ਸੀ ਇੱਥੇ ਪਹਿਲਾਂ ਇੱਕ ਦੋ ਵਾਰੀ ਕਰਨ ਦੀ ਕੋਸ਼ਿਸ਼ ਕੀਤੀ ਮਿੱਟੀ ਥੱਲੇ ਨੂੰ ਬਹਿ ਜਾਂਦੀ ਟੋਏ ਬਣ ਜਾਂਦੇ ਆ ਆਹ ਫੋੜ ਵੀ ਖੁੱਭਿਆ ਪਿਆ ਦੇਖੋ ਆਹ ਦੇਖੋ ਇਹ ਐਡੇ ਐਡੇ ਟੋਏ ਬਣ ਜਾਂਦੇ ਆਹ ਦੇਖੋ ਕਿੰਨਾ ਟੋਆ ਹੀ ਹੋ ਗਿਆ ਆਹ ਦੇਖੋ ਕੀ ਹਾਲਤ ਹੋਈ ਪਈ ਆਹ ਵੀ ਖੁੱਭ ਗਿਆ ਅਤੇ ਮੈਨੂੰ ਲੱਗਦਾ ਆਹ ਵੀ ਨਹੀਂ ਨਿਕਲਦਾ ਹੁਣ ਮਿੱਤਰੋ ਥੋੜੀਆਂ ਬਹੁਤੀਆਂ ਟੱਕਰਾਂ ਬਾਅਦ ਮਾੜਾ ਜਿਹਾ ਤੁਰਿਆ ਅਤੇ ਮਾੜਾ ਮਾੜਾ ਕਰਦਾ ਨਿਕਲਿਆ ਆ ਇਹ ਬਾਹਰ ਨੂੰ ਅਤੇ ਜੀ ਕਰਦਾ ਦੁਬਾਰਾ ਫਿਰ ਟੋਏ ਛੱਡਦਾ ਪਰ ਨਹੀਂ ਇਹ ਸਾਰੀ ਨਹੀਂ ਆਪਾਂ ਪੰਗਾ ਲੈਣਾ ਕੋਈ ਅਤੇ ਆਹ ਦੇਖ ਲਓ ਬਾਈ ਟਰੈਕਟਰ ਪੂਰਾ ਦਬੀ ਜਾਂਦਾ ਆਪਾਂ ਨਾ ਇੱਥੋਂ ਇਹਨੂੰ ਧੱਕਾ ਲਾ ਕੇ ਫੋੜ ਨੂੰ ਕੱਢ ਕੇ ਲੈ ਫਸ ਕੇ ਹਾਲ ਜੇ ਵਿੱਚ ਅਤੇ ਕਿਆ ਬਾਤ ਹੈ ਬਾਈ ਕਿਆ ਬਾਤ ਹੈ ਫੋੜ ਨਿਕਲ ਗਿਆ ਨਾ ਆਪਣਾ ਅਤੇ ਸਿਰਾ ਹੋ ਜੂ ਕੰਮ ਨਹੀਂ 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 ਨਾ ਜੱਟਾ ਨਾ ਧੱਕਾ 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 ਚੱਲ
ओ भाई फूड दा अग्गा चक्या गया, फूड दा अग्गा चक्या। क्या बात है भाई, क्या बात है, निकल चलिया निकल चलिया। नहीं थले मिट्टी ना लग गया मित्रों, ये जिहड़ी गल है आ वेखो, मिट्टी ना लग गया, मिट्टी ना लग के जिहदे जदों फिर उदों निकलदा नहीं हुंदा सौखा। आ मिट्टी ना लग्गिया पिया, इहदे नाल होर धक्का मारदे आ, फिर वेखदे की बनदा। लो भी मित्रों फोड़ तां आ गया अपना बाहर, वेखो कवे छूकदा ही। मैं कहा छेती इहनूं बाहर लाईए भाई, छेती बाहर लाईए, हुण जाउंडियर देखदे आ जा के जाउंडियर दा की बनदा, निकलता कि नहीं। होर कितें इहदी थां ते उह फस गया होवे। नहीं उह हारदा हजे तां, जट पूरा कैम आ मित्रों, पूरा ਹੱਦੋਂ ਵੱਧ ਕਹਿਮ ਹੈ। ਕਹਿੰਦੇ ਕਿਆ ਬਾਤ ਹੈ ਬਾਈ, ਕਿਆ ਬਾਤ ਹੈ, ਗਾਰਿਆਂ ਗੂਰਿਆਂ ਦੇ ਫੈਦੀ ਕਹਿੰਦੇ ਸਲਿੱਪ ਕੱਢਦਾ ਆਉਂਦਾ, ਮਾੜੀ ਮੋਟੀ ਗੱਲ ਨਹੀਂ। ਅਤੇ ਉਹ ਟੋਇਟਾ ਇਹਦਾ ਪਤਾ ਨਹੀਂ ਲੱਗਦਾ ਮੂਹਰੇ ਝਾਕ, ਮਗਰ ਬੂਫਰਾਂ ਨੂੰ ਮੈਂ ਕਹਿੰਦਾ ਕਹਿੰਦਾ ਹੋਊਗਾ ਕਿ ਡੈੱਕ ਛੱਡ ਲਾ ਚੱਚ, ਅਤੇ ਕਹਿੰਦੇ ਉੱਟਿਆ ਜਾਂਦਾ ਇਹ ਵੀ ਕੱਦੂ 'ਚ, ਪਤਾ ਨਹੀਂ ਕੀ ਗੱਲ ਹੈ ਮਿੱਤਰੋ, ਭੱਜਦੇ ਬਹੁਤ ਆ ਟ੍ਰੇਨ ਦੇਖੋ, ਕਹਿੰਦੇ ਭੱਜਿਆ ਹੀ ਜਾਂਦਾ ਇੱਥੇ ਟੋਏ ਆ, ਟੋਇਆਂ ਦੇ ਕੋਲ ਦੀ ਕੱਢਣਾ, ਜਾਣ ਜਾਣਗੇ ਜਾਣ ਜਾਣ ਕੇ ਬੰਦੇ ਆ ਇੱਥੇ ਦੇਖੋ, ਇੱਥੇ ਦੂਜੀ ਥਾਂ 'ਤੇ ਵੀ ਟੋਆ ਬਣਾ ਦੇਣਾ। ਟੋਇਆਂ ਦੇ ਕੋਲ ਦੀ ਕੱਢਣ ਦਾ ਕਾਰਨ ਇਹੀ ਹੈ ਕਿ ਜਿਹੜੀ ਮਿੱਟੀ ਪੋਲੀ ਹੋ ਜੂ ਅਤੇ ਟੋਇਆਂ ਦੇ ਵਿੱਚ ਵੜ ਜੂ, ਠੀਕ ਹੈ, ਹੁਣ ਉੱਥੇ ਪਾਣੀ ਆ, ਕਿੱਥੇ ਉਹ ਹੋ ਜੂ ਮਿੱਟੀ, ਠੀਕ ਹੈ। ਇੱਧਰ ਇਹ ਚੱਲ ਸੱਜਣਾ ਚੱਲ, ਉਹ ਤੇਰੀ ਉਹ ਬੱਲੇ ਬਾਈ, ਆਹ ਕੀ ਹੋ ਗਿਆ, ਆਹ ਟੋਏ ਦਾ ਤਾਂ ਪਤਾ ਹੀ ਨਹੀਂ ਸੀ, ਹਰ ਵਾਰੀ ਡਾਇਨਾਸੌਰ ਨੇ ਕਿਉਂ ਖੁੱਭਣਾ ਹੁੰਦਾ ਹੈ। ਕੋਈ ਨਾ, ਇਹਨੂੰ ਇਹਨੂੰ ਤਾਂ ਬਾਈ ਕੱਢਣਾ ਹੀ ਪੈਣਾ, ਟਰੈਕਟਰ ਨਾਲ ਹੀ ਕੱਢਣਾ ਪੈਣਾ, ਖੁੱਲੇ ਹੁੰਦਾ ਮੈਂ ਟਰੈਕਟਰ ਮੈਂ ਆਟੋਮੈਟਿਕ। ਮਿੱਤਰੋ ਤੁਸੀਂ ਸੋਚਦੇ ਹੋਵੋਗੇ ਕਿ ਹੈਪੀ ਮਹਿੰਦਰਾ ਕਿੱਧਰ ਲੈ ਕੇ ਚੱਲਿਆ ਮਗਰ ਡੰਡਾ ਜਿਹਾ ਪਾ ਕੇ, ਬਾਈ ਤੁਹਾਨੂੰ ਦਿਖਾਉਂਦਾ ਬਾਈ ਕੀ ਹਾਲਤ ਹੋ ਗਈ ਬਾਈ ਯਾਰ। ਅਤੇ ਮੇਰਾ ਕੈਮਰਾ ਪੋਜ਼ ਹੋ ਗਿਆ ਜੀ, ਤਾਂ ਕਰਕੇ ਮੈਨੂੰ ਉਹ ਪਾਰਟ ਸਾਰਾ ਕੱਟਣਾ ਪਿਆ ਬਾਈ, ਦੁਬਾਰਾ ਵੀ ਨਹੀਂ ਹੁਣ ਮੈਂ ਉਹ ਸਾਰਾ ਰਿਪੀਟ ਕਰ ਸਕਦਾ। ਤੁਹਾਨੂੰ ਸਿੱਧਾ ਜਿਹਾ ਪਤਾ ਲੱਗ ਹੀ ਗਿਆ ਹੋਊ ਕਿ ਇੱਥੇ ਕੀ ਹੋਈ ਜਾਂਦਾ ਪਿਆ ਵਾ, ਠੀਕ ਹੈ। ਸੋ ਦੇਖਦੇ ਹਾਂ ਮਹਿੰਦਰਾ ਆਪਣਾ ਕਮਾਲ ਦਿਖਾਉਂਦਾ ਕਿ ਨਹੀਂ, ਠੀਕ ਹੈ ਬਾਈ। ਸਾਰੇ ਟਰੈਕਟਰ ਖੁੱਬੇ ਪਏ ਆ ਅਤੇ ਕੋਈ ਟਰੈਕਟਰ ਸਟਾਰਟ ਵੀ ਨਹੀਂ ਕਰ ਸਕਦੇ ਕਿਉਂਕਿ ਬੰਦਾ ਇਕੱਲਾ ਹੈ, ਅਤੇ ਦੂਜਾ ਸੰਗਲ ਪੈਂਦਾ ਨਹੀਂ ਪਿਆ, ਅਤੇ ਸਿਰਫ ਆਹੀ ਆਪਾਂ ਨੂੰ ਡੰਡਾ ਜਿਹਾ ਹੀ ਵਰਤਣਾ ਪੈ ਰਿਹਾ। ਸੰਗਲ ਦੇ ਵਿੱਚ ਆਪਾਂ ਸਟਾਰਟ ਕਰ ਸਕਦੇ ਹੁੰਦੇ ਹਾਂ, ਇਹ 'ਚ ਸਟਾਰਟ ਵੀ ਨਹੀਂ ਹੁੰਦਾ ਮਿੱਤਰੋ, ਇਹਦਾ ਗੋਲਾ ਪੈਂਦਾ ਨਹੀਂ ਪਿਆ ਗਾ। ਅਤੇ ਜ਼ਿਆਦਾ ਪਹਿਲਾਂ ਆਪਾਂ ਨੂੰ ਜਾਉਂਡੀਅਰ ਲਾਉਣਾ ਪੈਣਾ, ਠੀਕ ਆ ਆਹ ਵਾਲਾ, ਅਤੇ ਜਾਉਂਡੀਅਰ ਦੇਖਦੇ ਆ ਕੱਢ ਕੁੱਟ ਕੇ, ਠੀਕ ਆ। ਜੇ ਕੱਢਾਂਗੇ ਫਿਰ ਦੂਜੇ ਟਰੈਕਟਰ ਨਿਕਲਣਗੇ, ਤਾਂ ਪਹਿਲਾਂ ਇਹਦੇ ਨਾਲ ਟੱਕਰਾਂ ਮਾਰਦੇ ਹਾਂ ਬਾਈ। ਇਹ ਚੱਲ ਚੱਲ ਝੋਟਿਆ, ਚੱਲ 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 ਚੱਲ, ਆਹ ਦੇਖੋ ਇਹ 'ਚ ਇੰਨਾ ਜ਼ੋਰ ਦੀ ਸਲਿੱਪ ਕੱਢੀ ਜਾਂਦਾ, ਇਹ ਤੋਂ ਨਿਕਲਦਾ ਨਹੀਂ ਪਿਆ, ਠੀਕ ਆ। ਜੇ ਮਿੱਤਰੋ ਮਹਿੰਦਰੇ ਤੋਂ ਵੀ ਨਿਕਲਿਆ ਫਿਰ ਆਪਾਂ ਲੈ ਕੇ ਆਵਾਂਗੇ ਭਲਵਾਨ, ਠੀਕ ਆ। ਭਲਵਾਨ ਤੁਹਾਨੂੰ ਪਤਾ ਹੀ ਹੋਊਗਾ ਕਿਹੜਾ ਟਰੈਕਟਰ ਆ, ਅਤੇ ਉਹ ਵੀ ਤੁਹਾਨੂੰ ਦੱਸ ਦਾਂਗੇ ਕਿਹੜਾ। ਇਹਨੂੰ ਕਰੀਏ ਗਾਂ, ਇਹਨੂੰ ਲਾਈਏ ਇੱਥੇ, ਇਕੱਲਾ ਨਿਕਲਦਾ ਇਹ ਟਰੈਕਟਰ, ਠੀਕ ਹੈ, 4x4 ਹੋਣ ਕਰਕੇ, ਪਰ ਇਹ ਖਿੱਚਦਾ ਨਹੀਂ ਗਾ। ਸੋ ਇਹਦੇ ਨਾਲ ਚੈੱਕ ਕਰ ਲਈਏ, ਨਹੀਂ ਇਦੂ ਬਾਅਦ ਭਲਵਾਨ ਆਊ। ਲਓ ਮਿੱਤਰੋ ਇਹ ਚੱਲ ਚੱਲ ਝੋਟਿਆ, ਪਟਲਾ ਪਟਲਾ, ਉਹ ਤੇਰੀ ਉਹ ਬੱਲੇ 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 ਬੱਲੇ, ਅੱਗਾ ਉੱਗਾ ਚੱਕੀ ਜਾਂਦਾ ਬਾਈ, ਤੇਰੀ ਓਏ ਉਹ ਤੇਰੀ, ਖਿੱਚ ਲਿਆ ਬਾਈ ਖਿੱਚ ਲਿਆ। ਤੁਹਾਨੂੰ ਦੱਸਿਆ ਸੀ ਮੈਂ ਇਕੱਲਾ ਹੀ ਝੋਟਾ ਮਿੱਤਰੋ, ਇਕੱਲਾ ਹੀ ਝੋਟਾ ਇਹਨੂੰ ਬਾਈ, ਹੁਣ ਇੱਧਰ ਉਹਨਾਂ ਵਾਹਣ ਚੁੱਟ ਪਾ ਦੇਈਏ ਬਾਹਰ, ਅਤੇ ਬਾਹਰ ਜਾ ਕੇ ਸਾਰੇ ਖੜਾ ਦੇਈਏ ਬਾਈ। ਮਿੱਤਰੋ ਇਹਦੀ ਤਾਂ ਤੁਸੀਂ ਪਾਵਰ ਦੇਖ ਹੀ ਲਈ, ਅਤੇ ਹੁਣ ਤੁਹਾਨੂੰ ਭਲਵਾਨ ਨਾਲ ਵੀ ਮਿਲਾ ਦਿੰਦੇ ਹਾਂ। ਉਦੋਂ ਪਹਿਲਾਂ ਆਪਾਂ ਜਾਉਂਡੀਅਰ ਆ ਜਿਹੜਾ ਅੰਦਰ ਉਹ ਕੱਢ ਲਈਏ, ਠੀਕ ਆ। ਸੋ ਮਿੱਤਰੋ ਜੇ ਭਲਵਾਨ ਲੈ ਕੇ ਆਉਣਾ ਤਾਂ ਭਲਵਾਨ ਲਈ ਤਵੀਆਂ ਵੀ ਵੱਡੀਆਂ ਚਾਹੀਦੀਆਂ, ਤਵੀਆਂ ਜਾਂ ਹਾਲ ਜੋ ਵੀ ਆਪਾਂ ਪਾਉਣਾ, ਕਿਉਂਕਿ ਉਹ ਅੱਧਾ ਗਿੱਲਾ ਇੱਕ ਵਾਰੀ 'ਚ ਲਿਜਾਵੇ ਫੇਰ ਹੀ ਸਵਾਦ ਆ, ਨਹੀਂ ਉਹਨੇ ਵੀ ਖੁੱਬ ਖੁੱਬ ਜਾਣਾ ਬਾਈ। ਛੋਟੇ ਵਾਲਾਂ ਨਾਲ ਟੱਕਰਾਂ ਮਾਰੀ ਜਾਵਾਂਗੇ, ਕਿੱਥੇ ਆਪਾਂ ਟੋਇਆਂ ਤੋਂ ਦੂਰੋਂ ਹੀ ਲੰਘ ਜਾਂਗੇ ਪਾਸੇ, ਤਾਂ ਉਹਨੂੰ ਮੈਂ ਲੈ ਕੇ ਆਉਂਦਾ 2 ਮਿੰਟਾਂ ਦੇ ਵਿੱਚ, ਅਤੇ ਕਰ ਦੇ ਚੈੱਕ। ਲਓ ਵੀ ਮਿੱਤਰੋ ਭਲਵਾਨ ਵੀ ਆ ਗਿਆ, ਅਤੇ ਇਹਦੀਆਂ ਬਾਈ ਤਵਗਾਈਆਂ ਵੀ ਚੈੱਕ ਕਰੋ, ਕਿਆ ਬਾਤ ਆ ਬਾਈ। ਇਹ ਮਿੱਤਰੋ ਵੇਖੋ ਕਿੰਨਾ ਥਾਂ ਇੱਕ ਵਾਰੀ 'ਚ ਲੈ ਜਾਣਾ ਇਹਨੇ, ਅਤੇ ਕਹਿੰਦੇ ਸਥਿਰਾ ਹੋ ਜਾਣਾ ਮਿੱਤਰੋ, ਦੇਖਦੇ ਹਾਂ ਕਿੰਨਾ ਕੁ ਲੋਡ ਲਾਡ ਮੰਨਦਾ। ਚੱਕ ਜਮਾਂ ਥੱਲੇ ਹੋ ਗਈਆਂ ਮਿੱਤਰੋ, ਤੋਰਤਾ ਇਹ ਚੱਲਦਾ ਪਿਆ 8ਵੇਂ ਗੇਅਰ ਦੇ ਵਿੱਚ ਮਿੱਤਰੋ, ਕਿਆ ਬਾਤ ਹੈ। ਕਹਿੰਦੇ ਸਿਰਾ ਮੌਲ ਹੋਇਆ ਪਿਆ, ਬਸ ਟੋਇਆਂ ਜਾਂ ਤੋਂ ਬਚਾਉਣਾ, ਜਿਹੜੇ ਆਪਣੇ ਟਰੈਕਟਰਾਂ ਕਰਕੇ ਪਏ ਆ ਇਹ ਟੋਇਆਂ ਤੋਂ ਬਚਾਈਏ। ਗਾਰਾ ਗੂਰਾ ਵਾਧੂ ਬੁੜਕਦਾ ਪਿਆ ਵਾ, ਅਤੇ ਡਾਟ ਇਹਦਾ ਵੀ ਟਰੈਕਟਰ ਦਾ ਪੂਰਾ ਪੈਂਦਾ ਪਿਆ, ਨਹੀਂ ਇਹ ਨੋਰਮਲ ਕੰਮਾਂ ਵਾਸਤੇ ਤਾਂ 15-15 ਗੇਅਰ ਲੈ ਜਾਂਦਾ ਇਹ ਨੋਰਮਲ ਵਾਹਨ 'ਚ, ਅਤੇ ਇੱਥੇ ਤਾਂ ਤੁਹਾਨੂੰ ਪਤਾ ਟੋਏ ਆ, ਇਹ ਤੇਰੀ ਓਏ ਓਏ ਟੋਇਆਂ ਟੋਇਆਂ ਦੀ ਪਰਵਾਹ ਨਹੀਂ ਕਰਦਾ ਇਹ, ਠੀਕ ਆ, ਪਰਵਾਹ ਨਹੀਂ ਕਰਦਾ ਸੀ ਇਹ ਤਾਂ। ਉਹ ਬਾਈ ਕੀ ਹੋ ਗਿਆ ਬਾਈ ਮਿੱਤਰੋ, ਲੱਗ ਗਈ ਨਜ਼ਰ ਮੇਰੀ ਆਪਦੀ। ਨਹੀਂ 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 ਐਂ ਝੋਟਾ ਇਹ, ਗਾਂਹ ਨੂੰ ਨਹੀਂ ਤੁਰਦਾ ਪਿਆ, ਮੋੜ ਵਾਲਾ ਆਪਾਂ ਕੱਟ ਵਾਲਾ ਲਿਆ, ਕਿਉਂਕਿ ਆਪਾਂ ਇਹਦੇ ਨਾਲ ਟੋਆ ਹੀ ਭਰਨੇ, ਉਦੋਂ ਬਾਅਦ ਛੋਟੇ ਟਰੈਕਟਰਾਂ ਨਾਲ ਆਪਾਂ ਆਪਦਿਆਂ ਨਾਲ ਕਰੀ ਜਾਵਾਂਗੇ, ਠੀਕ ਹੈ। ਇੱਕ ਵਾਰੀ ਟੋਏ ਜੇ ਭਰ ਦਈਏ, ਚੱਲ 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 ਚੱਲ, ਉਹ ਤੇਰੀ ਬਾਈ, ਬਹਿੰਦੇ ਹੀ ਗੰਦੇ ਜੇ ਹੋ ਜਾਂਦੇ ਟਰੈਕਟਰ, 2 ਗੇੜਿਆਂ 'ਚ ਬੁਰੇ ਹਾਲ ਹੋ ਜਾਂਦੇ ਟਰੈਕਟਰਾਂ ਦੇ ਵਿਚਾਰਿਆਂ ਦੇ। ਆਹ ਦੇਖੋ ਆਹ ਇੱਥੇ
ਜਿੱਥੇ ਖੋਹ ਉਡਾੜਿਆ ਸੀ ਆਪਣਾ ਪਹਿਲਾਂ ਸਾਰਿਆਂ ਨਾਲੋਂ। ਚੱਲ ਚੱਲ ਬਾਈ, ਕਿਆ ਬਾਤ ਹੈ, ਕਿਆ ਬਾਤ ਹੈ ਬਾਈ, ਕਿਆ ਬਾਤ ਹੈ। ਸੋ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਜੇ ਤੁਹਾਨੂੰ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਸਾਰਾ ਕੁਝ ਕਰ ਦਿਓ। ਟਰੈਕਟਰ ਟਰੂਟਰ ਖੁੱਬ ਗਏ ਸੀ, ਕੱਦੂ ਕਰਤਾ ਹੈ ਅਤੇ ਝੋਨਾ ਝਾਨਾ ਲਾ ਦਾਂਗੇ, ਭਲਵਾਨ ਵਿਚਾਲੇ ਖੜਾ, ਟੋਏ ਟੂਏ ਭਰਤੇ ਉਹਨੇ, ਬਾਕੀ ਛੋਟੇ ਟਰੈਕਟਰ ਨਾਲ ਮੈਂ ਕਰ ਲੂੰਗਾ, ਗਰਮੀ ਬਹੁਤ ਆ। ਸੋ ਅੰਦਰ ਬੈਠੇ ਰਹੋ, ਵੀਡੀਓ ਦੇਖੋ, ਸਕੂਲ ਜਾਓ। ਬਾਏ ਦੇ ਵੇ, ਛੁੱਟੀਆਂ ਖਤਮ ਹੋ ਗਈਆਂ ਤੁਹਾਡੀਆਂ, ਮੈਂ ਕੋਈ ਸਕੂਲ ਨਹੀਂ ਜਾਣਾ, ਮੈਂ ਨਜ਼ਾਰੇ ਲੈਂਦਾ। ਚਲੋ ਬਾਏ ਬਾਏ। ਮੁੰਡੇ ਸਿਰ ਨੀ ਝੁਕਾਉਂਦੇ, ਮਰਨਾ ਮਨਜ਼ੂਰੇ ਆ, ਬੰਦਾ ਮਾਰਨੇ ਦਾ ਕੰਮ ਸਾਡਾ ਦਸਤੂਰ ਆ। ਗੱਲ ਕਰਦਾ ਆ ਪੂਰੀ ਜਿਹੜੀ ਕਹਿ ਦਵਾਂ, ਪਹਿਲੀ ਕੰਮ ਹੌਲੀ ਹੌਲੀ ਕਰਾਂ, ਕਰ ਦਾਣਾ ਅਣਗਹਿਲੀ ਮੁੰਡਾ ਪੱਟਿਆ ਰਕਾਨੇ ਤੇਰੀ ਨੋਜ਼ ਪੈਨ ਦਾ, ਤੇਰਾ ਝੂਟੇ ਖਾਦਾ ਲੱਕ ਮੇਰਾ ਸੀਨਾ ਬੈਨ ਦਾ, ਹੁਣ ਦੇ ਦੇ ਤੂੰ ਜਵਾਬ, ਬਹੁਤਾ ਨੀ ਮੈਂ ਬੋਲਦਾ, ਨੀ ਮੈਂ ਪੇਂਡੂ ਜਿਹਾ ਮੁੰਡਾ ਕੋਲੇ ਮੋਗੇ ਗੋਲਦਾ।